बिस्मिल्लाहिर्रहमानिर्रहीम रोज़ टीम बारिक जी ताड़ी खिदमत चाह नाज़रीन मिर्ज़ा अब्दुल जब्बार साहब साढ़े ना पार्ट फाइव दे वेच जी मिर्ज़ा साहब फिर कराची जी सलाम वाग अलहमदुल्ला। साहब कुंभे दे लत वजी मैं तुहाडा जी कुंभ कराची निकल गया तो लाहौर तो कराची आया, जी जी जब उस हालात तंग आ गए, फिर जब कराची आया तो मैं आके एक वर्कशॉप सी उथे एरोपार्क कारपोरेशन स्टार गेट ते उथे काम शुरू किया जी जी एज ए मकैनिक। जी जी उथे मिर्ज़ा साहब होंगे सन, मिर्ज़ा अब्दुल कदीर साहब, अल्लाह तला दरजावलान करे, आमीन उन्होंने उथे मैं काम किया। उन्होंने दिनों च एक आदमी मेरे को कम कराना आया, जी जी उन्हें आके कहा कम किया, वह पैसे मैं खैर नहीं लैने, मैं पहला जानता सा उन्होंने दोस्त हाँ पहले भी, आखिर नहीं पैसे, मैं खैर पर जो भी उन्हें कहा कि नहीं लेंगे तो कुट्टी हो जाएगी, यार पैसे लेने पैणगे, मैं फिर जो दिता उन्होंने जेब च रख लिया, जी जी वो चले गए। वो चले गए तो उन्होंने दिन च ही उस हफ्ते या अगले हफ्ते पी आई ए जगह निकलिया कि पूरे पी आई ए की लाइफ च एक दफा वो जगह पी आई ए इंजीनियरिंग एयरक्राफ्ट टेक्नीशियन की पोस्ट निकली जी मिडल पास, जी जी ते आटो एक्सपीरियंस हो गए। जी जी मेरा आटो एक्सपीरियंस उस 8-9 साल का हो गया सी टोटल, जी जी ते मेरे को सनद ही आया मिडल दी। जी जी मैं उसे अप्लाई करता, जी जी उन्होंने दिनों च बंदा मैनू अगले हफ्ते या 2 हफ्ते बाद फिर मिलना आया, अच्छा कहना मिर्ज़ा साहब सलाम कर रहा है। मैं क्या वाला सलाम रहा, बहुत ही नेक आदमी सी, अल्लाह तआला दरबार बंद करे जयराम जी। आमीन कहना कि मैं कह लगे कि मेरे लायक कोई भी काम हो किसी किस्म का भी मेरे वास्ते हो, मैं ताबेदार हाँ। जी जी ते मैं क्या अच्छा दसांगा। फिर मैं कहता कि मैं उसे अप्लाई किया है मकैनिक टेक्नीशियन वास्ते, जरा रखियो। जी जी कहते तेरे क्वाइश पूरे करते होंगे सर? मैं क्या हाँ क्वाइश पूरे ने, जी जी ते जो उन्हें मंगे सी रिक्वायरमेंट मेरी पूरी है वो। मैं कहते ठीक कल मेरे को ला दूंगा पेपर की कापी एक होर लैके आ जा। जी जी ते अल्लाह ताला ने महज खुदा दे फजल दे नाल ए काम कीती बरकत नाल, पर मैं किस काबिल सा मिडल पास किया सी और तालीम ही कोई नहीं हैगी, पी आई ए इंजीनियरिंग 17 ग्रेड की जॉब सी। जी जी जो मैं उन्होंने को गया तो मैनू खड़े हो गए सलाम दा लई रख ले आओ तो काम पहले करिए, वो डायरेक्टर के पीए सा, अच्छा डायरेक्टर इंजीनियरिंग के, वो मेरे नाल जाके ना तो उस इंजीनियर को लै गए मैनू जिस बंदे ने इंटरव्यू लेना सी। वाह वह कहते अमन साहब तुसी बंदे तो रखते रहते हो, मैं एक सिफारिश करना कि इस बच्चे की तुसी ना इंटरव्यू लै लो, अगर ये पास करे तो मैं सिफारिश करना। जी जी वो कहते जी बंदे तो बड़े मिल जाते, तुसी जो जानते हो मकैनिक के कारीगर, कहते नहीं मैं ऐसी कोई सिफारिश नहीं करना, जी जी अगर ये पास हो इंटरव्यू हो तो फिर मैं सिफारिश कर। जी जी उन्होंने मेरा इंटरव्यू लिया ते बहुत अच्छा लिया। वो कहते मेरी गड्डी चा प्रॉब्लम, मैं दखा चाबी दे, कहना जा गड्डी ठीक करके ला घंटे च वापस करती, कहते फलां दिन इंटरव्यू है तो तू उत्थे आ जाई। जी जी ते इंटरव्यू वाले देना गया तो उत्थे बोर्ड ने इंटरव्यू लिया, सारे ने सवाल पूछे, उन्होंने जवाब नहीं दिते, मैनू 90 नंबर उन्होंने दिते उत्थे, अच्छा ते पास करता। मैनू ये इन्हें फोन किया कि तेनू पास करता जाके अपना इंप्लायमेंट लिस्ट विच नाम देख गया, अच्छा मैं गया तो उसे मेरा ना ही नहीं हो बंदे का ना सी, अच्छा अब्दुल जब्बार कुरैशी का ना सी। जी जी बहरहाल वो मैं दस्या तो उन्होंने फिर डेली नाराजगी की उन्होंने किस तरह होया, मैं खुद पास किया, उन्होंने दोबारा फिर इंटरव्यू नहीं होया तो स्पेशल केस बना के मेरा ते उन्होंने इंजीनियरिंग मैं जाब ते आ गया एयरक्राफ्ट टेक्नीशियन ग्रेड 3 जी जी टेक्नीशियन होता है अपना एयरक्राफ्ट टेक्नीशियन होता है एक लेवल 3-4 होता है। जी जी 3 जो जरा मुख्तसर करना प्लीज टाइम थोड़ा काफी ना जी, उस तो बाद 3 साल के बाद मेरा ग्रेड 4 हो गया।
जी ਹੋਰ ਹੁਣ ਤੂੰ ਪਹਿਲਾਂ ਮੈਨੂੰ ਕਿਹਾ ਉਹਨੂੰ ਹਾਈ ਸਕੂਲ ਕਰ, ਫਿਰ ਹਾਈ ਸਕੂਲ ਕੀਤਾ ਪ੍ਰਾਈਵੇਟ, ਸਮਾਂ ਜਮ੍ਹਾਂ ਕਰਾਈ, ਜੀ ਗ੍ਰੇਡ 4 ਹੋ ਗਿਆ ਔਰ ਮਾਸ਼ਾਅੱਲਾ ਅੱਛੀ ਤਨਖਾਹ ਹੋ ਗਈ। ਅੱਲਾਹ ਤਾਲਾ ਨੇ ਬਹੁਤ ਅੱਛਾ ਫਜ਼ਲ ਕੀਤਾ ਕਿ ਜਿੱਥੇ ਇੱਥੇ 600 ਤਨਖਾਹ ਲੈਂਦੇ, 600 ਤੋਂ 1800 ਹੋ ਗਈ। ਅਮਰੀਕਾ ਫਿਰ ਕਹਿੰ ਜਾਏ। ਅਮਰੀਕਾ ਮੈਂ ਅਪਲਾਈ ਕੀਤਾ 88 ਚ, ਅੱਛਾ ਫਸਟ ਟਾਈਮ ਹੀ ਗਿਆ ਤੇ ਮੈਂ ਅਪਲਾਈ ਕੀਤਾ ਇੱਥੇ ਵੀਜ਼ੇ ਵਾਸਤੇ। ਉਹ ਕਹਿਣ ਲੱਗੇ ਪਾਕਿਸਤਾਨ ਦੇਖਿਆ? ਮੈਂ ਕਿਹਾ ਨਹੀਂ, ਅਮਰੀਕਾ ਕਿਉਂ ਦੇਖਣਾ, ਪਾਕਿਸਤਾਨ ਦੇਖੋ। ਮੈਂ ਕਿਹਾ ਪਾਕਿਸਤਾਨ ਆਪਣਾ ਹੀ ਹੈ, ਫਿਰ ਦੇਖੀ ਜਾਏਗੀ। ਪਹਿਲਾਂ ਤੁਸੀਂ ਵੀਜ਼ਾ ਦਿਓ, ਮੈਂ ਤੇ ਅਮਰੀਕਾ ਜਾਵਾਂ ਜਾਂ ਨਾਲ ਦੇ ਚਲੇ ਜਾਏ, ਕੀ ਗੱਲ ਹੈ, ਮੇਰੇ ਕੋਲ ਟਿਕਟ ਫ੍ਰੀ ਹੈ, ਛੁੱਟੀਆਂ ਮੇਰੀਆਂ ਹੈ ਨੇ, ਤੇ ਮੈਂ ਅਮਰੀਕਾ ਦੇਖਣਾ ਚਾਹੁੰਦਾ। ਉਹਨਾਂ ਕਿਹਾ ਠੀਕ ਹੈ, ਉਹਨਾਂ ਵੀਜ਼ਾ ਦੇ ਦਿੱਤਾ। ਮੈਂ ਇੱਥੇ ਆਇਆ, ਦੋਸਤਾਂ ਨੇ ਆਖਿਆ ਕਿ ਅਮਰੀਕਾ ਆਏ ਹੋ, ਮੌਕਾ ਮਿਲਿਆ, ਵਾਪਸ ਨਾ ਜਾਓ, ਤੁਸੀਂ ਫੈਮਿਲੀ ਨੂੰ ਬੁਲਾ ਲਓ। ਇਹ ਠੀਕ ਤੇ ਖਾਸ ਹੈ ਸੀ ਕਿ ਬੱਚੇ ਅੱਛਾ ਆਲਾ ਤਰੀਨ ਹਾਸਲ ਕਰ ਲੈਣ, ਇੱਥੇ ਆ ਕੇ ਪੜ੍ਹ ਲਈ ਜਾਣ। ਪਾਕਿਸਤਾਨ 'ਚ ਕਾਫੀ ਮੁਸ਼ਕਲਾਂ ਨੇ। ਜੀ ਉਸ ਤੋਂ ਬਾਅਦ ਮੈਂ ਅਪਲਾਈ ਕੀਤਾ, ਕੋਈ ਝੂਠ ਨਹੀਂ ਬੋਲਿਆ, ਕੋਈ ਐਸਾ ਨਹੀਂ, ਸਿਰਫ ਆਪਣੇ ਨਾਂ ਦੇ ਓਰੀਜਨਲ ਨਾਂ ਪਤੇ ਉੱਤੇ ਹੀ ਮੈਂ ਸਾਰਿਆਂ ਨੂੰ ਅਪਲਾਈ ਕੀਤਾ। ਕਹਿਣ ਮਾਸ਼ਾਅੱਲਾ ਲੱਗੇ ਕਿ ਤੂੰ ਉੱਥੇ ਕਿਉਂ ਨਹੀਂ ਜਾਣਾ? ਮੈਂ ਪਾਕਿਸਤਾਨ ਸਾਡੇ ਖਿਲਾਫ ਹੈ, ਕਾਨੂੰਨ ਬਣਿਆ ਹੈ, ਮੇਰੇ ਬੁੱਕ ਹੈ, ਖੁਦ ਪੜ੍ਹ ਲਓ। ਤੇਰੇ ਨਾਲ ਕੋਈ ਵਾਕਿਆ ਹੋਇਆ? ਮੈਂ ਕਿਹਾ ਮੇਰੇ ਨਾਲ ਹੁੰਦਾ ਤੇ ਮੈਂ ਇੱਥੇ ਹੋਣਾ ਸੀ। ਠੀਕ ਮੈਨੂੰ ਅੱਲਾਹ ਤਾਲਾ ਨੇ ਬਚਾ ਰਿਹਾ ਤੇ ਮੈਂ ਇੱਥੇ ਆ ਗਿਆ, ਤੇ ਹੁਣ ਮੈਂ ਵਾਪਸ ਨਹੀਂ ਜਾਣਾ ਚਾਹੁੰਦਾ। ਤੇ ਉਹਨਾਂ ਨੇ ਮੈਨੂੰ ਅਸਾਇਲਮ ਦੇ ਦਿੱਤਾ ਇਨਡੈਫੀਨਿਟ, ਇੱਥੇ ਰਹੋ। ਉਸ ਤੋਂ ਮੇਰਾ ਕੇਸ ਪ੍ਰੂਫ ਹੋਇਆ, ਫਿਰ ਅੱਛਾ ਤੈਨੂੰ ਮਿਰਜ਼ਾ ਸਾਹਿਬ, ਬੁਲਾਇਆ। ਅਮਰੀਕਾ ਦੀ ਤੁਹਾਡੀ ਤੇ ਬਾਅਦ ਚੋਂ ਕਹਾਣੀ ਸੁਣਾਂਗੇ, ਥੋੜਾ ਜਿਹਾ ਪਾਕਿਸਤਾਨੀ ਚੱਲਨੇ ਤੇ ਹੁਣ ਵਾਲਦੈਨ ਨਾਲ ਜੀ, ਭੈਣ ਭਰਾਵਾਂ ਨਾਲ ਤਲਕ ਹੈਗਾ? ਵਾਲਦੈਨ, ਭੈਣ ਭਰਾ, ਵਾਲਦੈਨ ਤੇ ਅੱਲਾ ਨੂੰ ਪਿਆਰੇ ਹੋ ਗਏ ਨੇ, ਅੱਲਾ ਜਨਮ ਨਸੀਬ ਕਰੇ। ਆਮੀਨ। ਬਾਕੀ ਸਾਰੇ ਰਿਸ਼ਤੇਦਾਰ, ਜਿਸ ਤਰ੍ਹਾਂ ਕਿ ਉਹਨਾਂ ਨੇ ਰਮਾਨ ਸਾਹਿਬ ਨੂੰ ਸ਼ੁਰੂ ਆਖਿਆ ਸੀ, ਸ਼ੁਰੂ ਚ ਸਾਰੇ ਮੂੰਹ ਮੋੜਦੇ ਨੇ, ਤੁਹਾਨੂੰ ਅੱਲਾ ਸਕਾਮਤ ਦਿੱਤੀ ਹੈ, ਸਕਾਮਤ ਦੇਵੇ। ਉਹ ਅੱਲਾ ਦੇ ਫਜ਼ਲ ਨਾਲ ਜਿੰਨੇ ਵੀ ਰਿਸ਼ਤੇਦਾਰ ਨੇ ਜੀ, ਉਹਨਾਂ ਦਾ ਇੰਨਾ ਕੁ ਅੱਛਾ ਹੈ ਕਿ ਮੈਂ ਜਾਣਾ ਤੇ ਪੁੱਛ ਰੁਸਰ ਕੇ ਮਿਲਦੇ ਨੇ। ਅੱਛਾ, ਤੇ ਕੋਈ ਅਹਿਮਦੀ ਵੀ ਹੋਇਆ ਉਹਨਾਂ ਚੋਂ? ਅਹਿਮਦੀ ਉਹਨਾਂ ਤੋਂ ਨਹੀਂ ਹੋਇਆ, ਵੈਸੇ ਮੇਰੇ ਦੇਖ ਵੀ ਮਾਸ਼ਾਅੱਲਾ ਕੋਈ 20-25 ਬੰਦੇ, 25 ਦੇ ਲਗਭਗ ਬੰਦੇ, ਜ਼ਿਆਦਾ ਹੀ ਸੋਚ ਹੋਣਗੇ, ਕੁਛ ਰਹੇ ਨੇ, ਕੁਛ ਵਾਪਸ ਚਲੇ ਗਏ, ਲੇਕਿਨ ਕਈ ਦੋ ਫੈਮਲੀਆਂ ਤੇ ਪਿਛਲੇ 3-4-5-6 ਸਾਲ ਦੇ ਵਿੱਚ ਹੋਈਆਂ ਨੇ। ਤੁਸੀਂ ਤੁਸੀਂ ਬੈਤ ਕਰਵਾਈ? ਮੈਂ ਬੈਤ ਕਰਾਈ ਹੈ, 25-30 ਬੰਦਿਆਂ ਨੇ ਕਰਾਈ ਮਾਸ਼ਾਅੱਲਾ। ਮਾਸ਼ਾ ਅੱਲਾ ਲਓ ਜੀ, ਇਹ ਤੁਹਾਡੇ ਕੋਲੋਂ ਇਹ ਵੀ ਅਗਲੇ ਪ੍ਰੋਗਰਾਮਾਂ 'ਚ ਪੁੱਛਾਂਗੇ, ਕਿਉਂਕਿ 5 ਪਾਰਟ ਹੋ ਗਏ ਨੇ ਇਹ ਸਾਡੇ ਪ੍ਰੋਗਰਾਮ ਦੇ। ਮਿਰਜ਼ਾ ਸਾਹਿਬ, ਉਹ ਖਾਲਾ, ਫਿਰ ਜੀ ਖਾਲਾ ਨੇ ਦੁਬਾਰਾ ਕਦੀ ਰਾਬਤਾ ਕੀਤਾ ਜਿਹਨੇ ਘਰੋਂ ਕੱਢਤਾ ਸੀ ਇੱਕ ਖਾਲਾ ਜਣਾ? ਨੇ ਰਾਬਤਾ ਕੀਤਾ, ਖਾਲਾ ਮਿਲਦੀ ਰਹੀ ਹੈ, ਖਾਲਾ ਤਕਲੀਫ ਰਹੀ ਹੈ, ਤੇ ਉਹਦਾ ਮੈਂ ਛੋਟੇ ਭਾਈ ਨੂੰ ਕਿਹਾ ਜਿੰਨੀ ਦੇਰ ਖਾਲਾ ਨੂੰ ਉਹ ਹੈ ਨਾ ਮੁਸ਼ਕਲਾਂ ਖਾ ਦੇ, ਵਜ਼ੀਫਾ ਲਾ ਦੇ, ਤੇ ਇਹਨੂੰ ਬਕਾਇਦਗੀ ਨਾਲ ਪੈਸੇ ਦਿਆ ਕਰ ਖਾਲਾ ਨੂੰ। ਤੇ ਉਹ ਮੈਂ ਆਪਣੇ ਡਿਊਟੀ ਆਪਣੇ ਛੋਟੇ ਭਾਈ ਨੂੰ ਲਾਈ ਸੀ, ਉਹਨਾਂ ਦਾ ਖਿਆਲ ਰੱਖਦਾ ਰਿਹਾ, ਤੇ ਕਹਿੰਦਾ ਜਿੰਨੀ ਦੇਰ ਤੱਕ ਖਾਲਾ ਹੁਣ ਫੋਤ ਹੋ ਗਏ ਨੇ, ਥੋੜੀ ਦੇਰ ਬਾਅਦ ਨਹੀਂ, ਕਹਿੰਦੇ ਸਰ ਜਿੰਨੀ ਦੇਰ ਹਾਲਾਤ ਨਹੀਂ ਸਹੀ, ਮੈਂ ਉਹਨਾਂ ਦਾ ਖਿਆਲ ਰੱਖਦਾ ਰਿਹਾ। ਅੱਛਾ, ਇੱਥੇ ਤੇ ਇੱਕ ਮੈਂ ਗੱਲ ਮਿਰਜ਼ਾ ਸਾਹਿਬ ਦੱਸਣੀ ਪਏਗੀ ਨਾਜ਼ਰੀਨ ਨੂੰ। ਨਾਜ਼ਰੀਨ ਦੇਖੋ, 1 ਵਜੇ ਰਾਤ ਦੇ ਘਰੋਂ ਕੱਢ ਦਿੱਤਾ, ਲੇਕਿਨ ਮਿਰਜ਼ਾ ਸਾਹਿਬ ਨੇ ਜਦੋਂ ਖਾਲਾ ਨੂੰ ਕੋਈ ਜ਼ਰੂਰਤ ਪਈ ਤੇ ਫਿਰ ਵੀ ਖਿਆਲ ਰੱਖਿਆ। ਇਹ ਵੀ ਹਰ ਬੰਦੇ ਨੂੰ ਤੋਫੀਕ ਤੇ ਨਹੀਂ ਜੀ, ਮਿਲਦੀ ਨਾ। ਔਰ ਮੈਂ ਛੋਟੇ ਭਾਈ ਨੂੰ ਆਪਣੇ ਨੂੰ ਕਿਹਾ ਸੀ ਕਿ ਆਪਣੇ ਖਾਨਦਾਨ ਚ ਜਿਹੜਾ ਜਿਹੜਾ ਬੰਦਾ ਵੀ ਜਿਸ ਜਿਸ ਨੂੰ ਵੀ ਤਕਲੀਫ਼ ਚ ਹੈਗਾ, ਤੰਗੀ ਚ ਹੈਗਾ, ਉਹਦਾ ਖਿਆਲ ਰੱਖਣਾ ਹੈ, ਔਰ ਜਿੰਨੇ ਪੈਸੇ ਦੇਗਾ ਤੂੰ ਉਸ ਤੋਂ ਦੱਸ ਦਿਆ ਕਰ, ਮੈਂ ਤੈਨੂੰ ਚੱਕ ਦੇ ਆ ਕੇ ਪੈਸੇ ਦੇ ਦਿਆ ਕਰਾਂਗਾ। ਉਹ ਕਰਦਾ ਰਿਹਾ, ਕਈ ਸਾਲਾਂ ਤੋਂ ਕਰਦਾ ਰਿਹਾ। ਮਾਸ਼ਾ ਅੱਲਾ। ਤੇ ਮਿਰਜ਼ਾ ਸਾਹਿਬ, ਭਰਾ ਵਗੈਰਾ ਜਿਹੜੇ ਨੇ ਉਹ ਨਹੀਂ ਐਮਦੀ ਹੋਏ? ਭਾਈ ਉਹ ਆਂਦਾ ਅਸੀਂ ਇਹ ਬੋਲੀਆਂ ਦੇ ਡਰ ਤੋਂ ਐਮਦੀ ਨਹੀਂ ਹੋ ਰਹੇ, ਕਿ ਅਸੀਂ ਐਮਦੀ ਹੋਏ ਤੇ ਨਾਲ ਸਾਡਾ ਦਿਹਾੜੇ ਦਿੱਤੀ ਲਾਂਗੇ, ਸਾਡਾ ਜਲਾ ਜਲੂ ਘਰ ਪਾਣਾ। ਉਹ ਇਸ ਵਜ੍ਹਾ ਤੋਂ ਵੈਸੇ ਉਹ ਸਾਰੇ ਐਮਦੀ ਘਰ ਚ ਲਾਇਆ, ਸਾਰੇ ਸੁਣਦੇ ਨੇ, ਔਰ ਅਲਹਮਦੁਲਿਲਾ ਸਾਰੇ ਬੱਚੇ ਵੱਡੇ ਸਾਰੇ ਐਮਦੀ ਦੇ ਕਰੀਬ ਨੇ, ਲੇਕਿਨ ਉਹ ਡਰ ਦੀ ਵਜ੍ਹਾ ਤੋਂ ਐਮਦੀ ਕਰਦੇ। ਮਿਰਜ਼ਾ ਸਾਹਿਬ, ਉਹ ਜਦੋਂ ਤੁਸੀਂ ਅਹਿਮਦੀਆਂ ਦੀ ਮਸਜਿਦ ਸੀ ਗਏ ਤੇ ਉੱਥੇ ਵੀ ਗਿਟਕਾਂ ਦੇਖੀਆਂ ਕਿਤੇ? ਕੀ ਚੀਜ਼? ਗਿਟਕਾਂ ਖਜੂਰਾਂ ਦੀਆਂ ਕਿਤੇ ਅਹਿਮਦੀਆਂ ਦੀਆਂ ਮਸਜਿਦਾਂ ਨਾ ਚ ਜੀ, ਵੀ? ਆਮਦੀ ਆਮਦੀ ਸਿੱਧਾ ਸਾਦਾ ਇੱਕ ਸਲਾਮ ਹੈ, ਆਮਦੀ ਆਮਦੀ ਦੀ ਕਿ ਤੂੰ ਸਲਾਮ ਹੈ, ਬਾਕੀ ਦੇ ਹਰ ਬੰਦੇ ਚ ਕੋਈ ਸ਼ਰਕ ਤੇ ਕੁਛ ਕੁਛ ਤੇ ਕੁਛ ਨਈ ਨਈ ਚੀਜ਼ਾਂ ਨੇ। ਇਹ ਤਾਂ ਸਿੱਧਾ ਸਾਦਾ ਜੋ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਸਲਾਮ ਲਿਆ ਸੀ, ਉਹੀ ਸਲਾਮ ਜੀ। ਮਿਰਜ਼ਾ ਸਾਹਿਬ, ਜਦੋਂ ਤੁਸੀਂ ਹੁਣ ਸੋਚਦੇ ਜੇ ਕਦੀ ਕਦੀ ਕਿ ਮੌਲਵੀ ਕਹਾਣੀਆਂ ਸੁਣਾਉਂਦੇ ਸੀ, ਤੇ ਤੁਸੀਂ ਕੀ ਖਿਆਲ ਆਉਂਦਾ ਉਸ ਟਾਈਮ ਦੇ ਵਿੱਚ? ਆਂਦਾ ਕਿ ਅੱਲਾਹ ਤਾਲਾ ਨੇ ਫਜ਼ਲ ਕੀਤਾ, ਅੱਲਾਹ ਤਾਲਾ ਬਚਾ ਲਿਆ ਸ਼ਿਰਕ ਤੋਂ, ਇਨ ਚੀਜ਼ਾਂ ਤੋਂ, ਤੇ ਔਰ ਇਸ
ਮੈਂ ਸਮਝਦਾ ਕਿ ਇਹਦੇ ਬਦੌਲਤ ਹੀ ਖੁਦਾ ਤਾਲਾ ਨੇ ਮੈਨੂੰ ਆਪਣਾ ਬੜੇ ਫਜ਼ਲਾਂ ਨਾਲ ਨਵਾਜਿਆ। ਅੱਛਾ, ਇਹ ਔਰ ਫਜ਼ਲਾਂ ਦੀ ਗੱਲ ਕਰਨੇ ਆ ਕਿ ਪੂਰੀ ਫੈਮਿਲੀ 'ਚ ਇਹ ਦੱਸੋ ਸਭ ਤੋਂ ਜ਼ਿਆਦਾ ਤੁਹਾਡੇ 'ਤੇ ਨਹੀਂ ਫਜ਼ਲ ਹੋਏ ਸੀ? ਮੇਰੇ ਕੋਲ ਬਿਲਕੁਲ, ਮੈਂ ਭਰਾਵਾਂ ਨੂੰ ਆਪਣੇ ਨਵਾਉਣਾ, ਦੂਜੇ ਰਿਸ਼ਤੇਦਾਰ ਨਵਾਉਣਾ ਵਾ। ਦੇਖੋ ਕਿ ਮੈਂ ਉਹ ਇੱਥੇ ਇੱਥੇ ਮੈਂ ਸਭ ਤੋਂ ਪਹਿਲਾਂ ਇੱਥੇ 100 ਰੁਪਏ 125 ਰੁਪਏ ਤੇ ਤਨਖਾਹ ਤੇ ਕੰਮ ਕਰਦਾ ਰਿਹਾ। ਜੀ, ਅੱਜ ਖੁਦਾ ਨੇ ਬੜਾ ਫਜ਼ਲ ਕੀਤਾ, ਮੈਂ ਅੱਜ ਰਿਟਾਇਰ ਹਾਂ, ਨੌਕਰੀ ਵੀ ਨਹੀਂ ਕਰਦਾ ਤੇ ਅੱਲਾਹ ਤਾਲਾ ਨੇ ਬੜਾ ਮਹਿਫੂਜ਼ ਕੀਤਾ ਹੈ। ਹੁਣ ਮੈਨੂੰ ਰਿਟਾਇਰਮੈਂਟ ਹੀ ਮਾਸ਼ਾਅੱਲਾ ਇੰਨੇ ਪੈਸੇ ਮਿਲਦੇ ਹੈ, ਅੱਲਾਹ ਦਾ ਬੜਾ ਫਜ਼ਲ ਮਿਰਜ਼ਾ ਸਾਹਿਬ, ਬਹੁਤ ਹੈ। ਅੱਛਾ ਲੱਗਾ ਤੁਹਾਡੇ ਨਾਲ ਗੱਪਸ਼ਪ ਲਾ ਕੇ। ਤੁਹਾਡੇ ਨਾਲ ਜਿਹੜੀ ਅਮਰੀਕਾ ਤੇ ਜਿਹੜੀ ਤਬਲੀਗ ਕਰਦੇ ਰਹੇ ਉਹਦੇ ਤੇ ਅਸੀਂ ਲਹਿਦਾ ਪ੍ਰੋਗਰਾਮ ਕਰਿਆ ਕਰਾਂਗੇ ਤੁਹਾਡੇ ਨਾਲ, ਹਰ ਹਫਤੇ ਇੱਕ ਬੰਦੇ ਦੇ ਵੱਲੋਂ ਪੁੱਛਿਆ ਕਰਾਂਗੇ, ਕਿਉਂਕਿ ਇਹ 5 ਪ੍ਰੋਗਰਾਮ ਅਸੀਂ ਕਰ ਲਏ ਨੇ ਔਰ ਨਾਜ਼ਰੀਨ ਨੂੰ ਪਸੰਦ ਵੀ ਆ ਰਹੇ ਨੇ ਸਾਡੇ ਪ੍ਰੋਗਰਾਮ। ਅੱਛਾ, ਇਹ ਦੱਸੋ 9 ਬ੍ਰਦਰਸ TV ਦਾ ਤੁਹਾਨੂੰ ਕਦੋਂ ਪਤਾ ਚੱਲਿਆ? ਤੁਹਾਡੇ ਨਾਲ ਮੇਰਾ ਤਲਕ ਤਾਂ ਪੁਰਾਣਾ ਸੀ ਪਰ ਰਾਬਤਾ ਖਤਮ ਹੋ ਗਿਆ ਸੀ। ਮੈਨੂੰ ਮਹੀਨਾ ਕੁ ਹੋ ਗਿਆ, ਤਕਰੀਬਨ ਮਹੀਨਾ ਡੇਢ ਮਹੀਨਾ ਹੋ ਗਿਆ। ਮੈਂ ਇੱਕਦਮ ਦੇਖਿਆ YouTube ਤੇ ਅੱਛਾ, ਤੁਹਾਡੀ ਮੈਂ ਪਿਕਚਰ ਦੇਖੀ ਤੇ ਮੈਂ ਤੇ ਮਾਸ਼ਾਅੱਲਾ ਮੁਬਾਰਕਾਂ ਨੇ ਆਪਣਾ ਖੋਲਿਆ ਨਾਈਨ ਬ੍ਰਦਰ, ਤੇ ਮੈਂ ਅੱਲਾ ਤਾਲਾ ਮੁਬਾਰਕ ਕਰੇ, ਬਹੁਤ ਜ਼ਿਆਦਾ ਤੇ ਕਾਮਯਾਬ ਕਰੇ, ਆਮੀਨ। ਬਹੁਤਾਂ ਦੀ ਹਦਾਇਤਾਂ ਮੁਝ ਬਣਾਏ। ਕੈਸੇ ਲੱਗ ਬਸ ਰਹੇ ਨੇ ਪ੍ਰੋਗਰਾਮ ਮਿਰਜ਼ਾ ਸਾਹਿਬ? ਬਹੁਤ ਅੱਛੇ ਪ੍ਰੋਗਰਾਮ ਨੇ ਮਾਸ਼ਾਅੱਲਾ, ਬੜੇ ਅੱਛੇ ਪ੍ਰੋਗਰਾਮ ਲੱਗ ਰਹੇ ਨੇ। ਮੈਂ ਯਾਦ ਕਰਦਾ ਰਿਹਾ ਤੁਹਾਨੂੰ, ਬਸ ਰਾਬਤਾ ਨਹੀਂ ਹੋਇਆ। ਮੈਂ ਕਿਹਾ ਫੇਸਬੁੱਕ ਤੋਂ ਵੀ ਗਾਇਬ ਨੇ ਮਿਰਜ਼ਾ ਸਾਹਿਬ। ਮੈਂ ਤੁਹਾਨੂੰ PIA ਦੇ ਦੌਰਾਨ ਜਦੋਂ PIA ਜਾ ਦਿੱਲੀ ਨਾ, ਟਾਈਮ ਹੈ ਜੇ ਨਹੀਂ, ਇਹਦੇ ਵਿੱਚ ਇਹ ਵਾ ਕਿ ਅਸੀਂ ਇਸ ਤਰ੍ਹਾਂ ਕਰ ਸਕਦੇ, ਇੱਕ ਪਾਰਟ ਹੋਰ ਕਰ ਲੈਂਦੇ ਫਿਰ ਨਾ, ਪਾਰਟ 6। ਇੱਕ ਪਾਰ ਹੋਰ ਕਰ ਲਓ ਤੇ ਤੁਹਾਨੂੰ ਮੈਂ PIA ਦੌਰਾਨ ਨੇ ਵਾਕਿਆ ਕਿ ਮੈਂ ਲਓ ਜੀ, ਸਾਰਾ ਨਾਜ਼ਰੀਨ ਮਿਰਜ਼ਾ ਸਾਹਿਬ ਦੇ ਨਾਲ ਪਾਰਟ 6 ਕਰਨਾ ਪਏਗਾ, ਕਿਉਂਕਿ ਤੁਹਾਨੂੰ ਵੀ ਬੜਾ ਮਜ਼ਾ ਆ ਰਿਹਾ ਗੱਲਬਾਤ ਸੁਣਨ ਦਾ, ਤੇ ਮੈਂ ਵੀ ਚਾਹੁੰਦਾ ਕਿ ਮੌਕੇ ਤੋਂ ਫਾਇਦਾ ਉਠਾਈਏ, ਤੇ ਇਹਦੇ ਬਾਅਦ ਤੁਸੀਂ ਜੁੜੇ ਰਹੋ 9 ਬ੍ਰਦਰਸ TV ਦੇ ਨਾਲ, ਪਾਰਟ 6 ਦੁਬਾਰਾ ਅਸੀਂ ਆਉਂਦੇ ਹਾਂ।